ਸਤਿ ਸ਼੍ਰੀ ਅਕਾਲ। ਚੈਨਲ ਪੰਜਾਬੀ ਤੇ ਕੈਨੇਡਾ ਨਿਊਜ਼ ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਮੈਂ ਹਰਸ਼ਦੀਪ ਸਿੰਘ। ਸ਼ੁਰੂਆਤ ਕਰਦੇ ਹਾਂ ਹੈਡਲਾਈਨਸ ਦੇ ਨਾਲ। ਸਟੈਟ ਕੈਨੇਡਾ ਦੇ ਵੱਲੋਂ ਫਰਵਰੀ ਮਹੀਨੇ ਦੇ ਇਨਫਲੇਸ਼ਨ ਦੇ ਅੰਕੜੇ ਜਾਰੀ। ਕੈਨੇਡਾ 'ਚ ਮਹਿੰਗਾਈ ਦਰ 5.2% ਤੇ ਆਈ। ਬ੍ਰਿਟਿਸ਼ ਕੋਲੰਬੀਆ ਦੇ ਵਿੱਚ 6.2% ਤੇ ਉੱਪਰ ਸਥਿਰ ਰਹੀ ਇਨਫਲੇਸ਼ਨ। ਓਨਟਾਰੀਓ ਦੇ ਪ੍ਰੀਮੀਅਰ ਡਗ ਫੋਰਡ ਦਾ ਐਲਾਨ, ਕਿਹਾ $1.5 ਬਿਲੀਅਨ ਖਰਚ ਕੇ ਸਕਿੱਲਡ ਲੇਬਰ ਦੀ ਘਾਟ ਨੂੰ ਕੀਤਾ ਜਾਵੇਗਾ ਦੂਰ। ਕਿਹਾ ਇੰਡਸਟਰੀਅਲ ਹੱਬ ਹੈ ਓਨਟਾਰੀਓ, ਲੇਬਰ ਦੀ ਜ਼ਰੂਰਤ। ਯੂਕਰੇਨ ਤੋਂ ਆਉਣ ਵਾਲੇ ਰਿਫਿਊਜੀਜ਼ ਤੇ ਕੈਨੇਡੀਅਨਸ ਦੀ ਮਦਦ ਕਰੇਗੀ ਅਲਬਰਟਾ ਸਰਕਾਰ। $2.1 ਮਿਲੀਅਨ ਖਰਚਣ ਦਾ ਕੀਤਾ ਗਿਆ ਐਲਾਨ। ਹੁਣ ਜਾਂਦੇ ਖਬਰਾਂ ਵਿਸਤਾਰ ਦੇ ਨਾਲ। ਸਟੈਟਿਕਸ ਕੈਨੇਡਾ ਦਾ ਕਹਿਣਾ ਹੈ ਕਿ ਫਰਵਰੀ ਵਿੱਚ ਮਹਿੰਗਾਈ ਦੀ ਸਾਲਾਨਾ ਦਰ 5.2% ਤੱਕ ਪਹੁੰਚ ਗਈ ਹੈ। ਹਾਲਾਂਕਿ ਕੈਨੇਡੀਅਨ ਕਿਰਾਨੇ ਦੀਆਂ ਕੀਮਤਾਂ ਤੇ ਵੱਧਦੀ ਹੋਈ ਲਾਗਤ ਦਾ ਦਰਦ ਮਹਿਸੂਸ ਕਰ ਰਹੇ ਨੇ। ਇਹ ਜਨਵਰੀ ਵਿੱਚ 5.9% ਦੀ ਸਮੁੱਚੀ ਮਹਿੰਗਾਈ ਦਰ ਨਾਲ ਤੁਲਨਾ ਕਰਦੇ ਹੋਏ ਦੱਸੀ ਗਈ ਹੈ। ਸਟੈਟ ਨੇ ਕਿਹਾ ਹੈ ਕਿ ਫਰਵਰੀ 'ਚ CPI ਗਿਰਾਵਟ ਕੋਵਿਡ-19 ਮਹਾਮਾਰੀ ਦੀ ਸ਼ੁਰੂਆਤ ਅਪ੍ਰੈਲ 2000 ਤੋਂ ਬਾਅਦ ਸਰਲੇਖ ਦੇ ਰੂਪ 'ਚ ਸਭ ਤੋਂ ਵੱਡੀ ਗਿਰਾਵਟ ਦਰਸਾਉਂਦੀ ਹੈ। ਏਜੰਸੀ ਨੇ ਮੰਗਲਵਾਰ ਨੂੰ ਜਾਰੀ ਆਪਣੀ ਤਾਜ਼ਾ ਖਪਤਕਾਰ ਕੀਮਤ ਸੂਚਕਾਂਕ ਰਿਪੋਰਟ ਵਿੱਚ ਕਿਹਾ ਕਿ ਕਿਰਾਨੇ ਦੀ ਦੁਕਾਨ ਤੋਂ ਖਰੀਦੇ ਗਏ ਭੋਜਨ ਦੀ ਕੀਮਤ ਪਿਛਲੇ ਮਹੀਨੇ ਸਾਲ ਦਰ ਨਾਲ 10.6% ਤੇ ਪਹੁੰਚ ਗਈ ਹੈ, ਜੋ ਕਿ ਜਨਵਰੀ ਦੇ ਵਿੱਚ 11.4% ਸੀ ਅਤੇ ਇਹ ਲਗਾਤਾਰ ਘਟਦੇ ਕ੍ਰਮ ਦੇ ਵੱਲ ਜਾ ਰਹੀ ਹੈ। ਜਰਮਨੀ ਦੇ ਮੁਕਾਬਲੇ ਤਾਜ਼ਾ ਰਿਪੋਰਟ ਦੇ ਵਿੱਚ ਬੇਸ਼ੱਕ ਮਹਿੰਗਾਈ ਦਰ ਹੇਠਾਂ ਆਉਂਦੀ ਹੋਈ ਦਿਖਾਈ ਦੇ ਰਹੀ ਹੈ, ਪਰ ਇਨਫਲੇਸ਼ਨ ਦੇ ਵਿੱਚ ਗਰੋਸਰੀ ਦੀਆਂ ਕੀਮਤਾਂ ਸਭ ਤੋਂ ਵੱਡਾ ਅੜਿੱਕਾ ਲੋਕਾਂ ਦੇ ਲਈ ਬਣੀਆਂ ਹੋਈਆਂ ਨੇ। ਪਰ ਗੈਸੋਲੀਨ ਦੀਆਂ ਕੀਮਤਾਂ ਦੇ ਵਿੱਚ 0.6% ਦੀ ਕਮੀ ਦੇ ਕਰਕੇ ਮਹਿੰਗਾਈ ਦਾ ਅੰਕੜਾ ਘਟਿਆ ਗਿਆ ਅਤੇ ਇਸ ਨੂੰ ਪੋਜ਼ਿਟਿਵ ਰੁਝਾਨ ਦੇ ਵਿੱਚ ਲਿਆ ਜਾ ਰਿਹਾ ਹੈ। ਮਾਹਰਾਂ ਦਾ ਸਿੱਧੇ ਰੂਪ ਦੇ ਵਿੱਚ ਕਹਿਣਾ ਹੈ ਕਿ ਬੇਸ਼ੱਕ ਐਨਰਜੀ ਦੀਆਂ ਕੀਮਤਾਂ ਘਟਣ ਦੇ ਨਾਲ ਮਹਿੰਗਾਈ ਦਾ ਅੰਕੜਾ ਹੇਠਾਂ ਆਇਆਗਾ, ਪਰ ਮੌਰਗੇਜ ਦਾ ਵੱਧ ਰਿਹਾ ਬੋਝ ਅਤੇ ਗਰੋਸਰੀ ਦੀਆਂ ਕੀਮਤਾਂ ਦਾ ਹੇਠਾਂ ਨਾ ਆਉਣਾ ਲੋਕਾਂ ਦੇ ਲਈ ਲਗਾਤਾਰ ਮੁਸ਼ਕਲਾਂ ਦਾ ਸਬੱਬ ਬਣਿਆ ਹੋਇਆ ਹੈ। 2021 ਤੋਂ ਬਾਅਦ ਪਹਿਲੀ ਵਾਰ ਗੈਸ ਦੀਆਂ ਕੀਮਤਾਂ ਸਾਲ ਦਰ ਸਾਲ 5% ਦੇ ਕਰੀਬ ਘਟੀਆਂ ਨੇ। ਮਾਹਿਰਾਂ ਦਾ ਕਹਿਣਾ ਹੈ ਕਿ ਕੈਨੇਡੀਅਨ ਡਾਲਰ ਵਿੱਚ ਥੋੜਾ ਜਿਹਾ ਗਿਰਾਵਟ ਦੇਖੀ ਜਾ ਰਹੀ ਹੈ। ਕੈਨੇਡੀਅਨ ਡਾਲਰ ਅਮਰੀਕਨ ਡਾਲਰ ਦੇ ਮੁਕਾਬਲੇ ਸਿਰਫ 73 ਸੈਂਟ ਤੇ ਹੋਲਡ ਹੈ। ਸਮੁੱਚੀ ਗੱਲਬਾਤ ਕੀਤੀ ਜਾ ਰਹੀ ਹੈ ਕਿ ਜੇਕਰ ਕੈਨੇਡੀਅਨ ਡਾਲਰ ਅਮਰੀਕਨ ਡਾਲਰ ਦੇ ਮੁਕਾਬਲੇ ਮਜ਼ਬੂਤ ਹੁੰਦਾ ਹੈ ਤਾਂ ਮਹਿੰਗਾਈ ਦਰ ਹੋਰ ਵੀ ਹੇਠਾਂ ਆ ਸਕਦੀ ਹੈ। ਤੇ ਉਧਰ ਓਨਟਾਰੀਓ ਦੇ ਪ੍ਰੀਮੀਅਰ ਡਗ ਫੋਰਡ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਬਿਲੀਅਨਸ ਆਫ ਡਾਲਰ ਦੀ ਇਨਵੈਸਟਮੈਂਟ ਪ੍ਰੋਵਿੰਸ ਵਿੱਚ ਆਉਣ ਵਾਲੇ ਸਮੇਂ 'ਚ ਹੋ ਰਹੀ ਹੈ, ਜਿਸ ਕਾਰਨ ਸੂਬੇ ਨੂੰ ਬਹੁਤ ਸਾਰੇ ਕੰਸਟਰਕਸ਼ਨ ਵਰਕਰਸ ਅਤੇ ਸਕਿੱਲਡ ਲੇਬਰ ਦੀ ਜ਼ਰੂਰਤ ਹੈ, ਜਿਸ ਲਈ ਸਰਕਾਰ ਵੱਲੋਂ $1.5 ਬਿਲੀਅਨ ਸਕਿੱਲ ਲੇਬਰ ਯੋਜਨਾ ਤਹਿਤ ਖਰਚ ਕਰਨ ਦਾ ਫੈਸਲਾ ਕੀਤਾ ਗਿਆ ਸੀ ਤਾਂ ਜੋ ਵੱਧ ਤੋਂ ਵੱਧ ਨੌਜਵਾਨਾਂ ਨੂੰ ਟ੍ਰੇਨਿੰਗ ਦਿੱਤੀ ਜਾ ਸਕੇ। ਪ੍ਰੀਮੀਅਮ ਮੁਤਾਬਕ ਇਸੇ ਕੈਪੀਟਲ ਸਟ੍ਰੀਮ ਤਹਿਤ ਸਕਿੱਲਡ ਡਿਵੈਲਪਮੈਂਟ ਇੰਪਲਾਇਮੈਂਟ ਸਰਵਿਸ ਟੂ ਟ੍ਰੇਨਿੰਗ ਪ੍ਰੋਵਾਈਡਰਸ ਤਹਿਤ $220 ਮਿਲੀਅਨ ਖਰਚੇ ਜਾਣਗੇ। So I'm just so proud of the federal government, the provincial government, the 13 ministries, 3 agencies, and the municipality for pitching in. And I say when we all work together in private sector, there's no one that can stop us. My friends, these investments, these game-changing investments are a huge vote of confidence in Ontario and in our skilled workforce. But while we attract these investments, we know that there are still hundreds of thousands of jobs across all sectors that are going unfilled each and every day. And over the next decade, we're going to need thousands of new skilled construction workers to help build the infrastructure our growing population needs, including the factories we're just talking about, highways, new homes, public transit, schools, and hospitals. That's why our government is investing over $1.5 billion in our skilled trade strategy, working hand in hand with labour unions like LIUNA, business groups and our schools, colleges and universities to train the skilled workforce our growing economy needs. Whether it's upskilling workers, training new ones, or breaking down barriers to get skilled immigrants into the province, we're leaving no stone unturned. It's an all hands on deck. And so today, we're pleased to announce a new capital stream of our Skills Development Fund. Our government is investing $224 million more
for employment service and training providers, including labor groups, Indigenous centers, business and industry organizations, and others, to build new training facilities and modernize and expand existing ones, where workers can learn the skills they need to earn good paying jobs and stable careers in the trades. Under this program, labor groups with existing training centers can apply to retrofit their facilities with additional, let's say, welding rooms and other areas, or an employer or industry association can apply for funding towards construction of a new training center. ਪੀਲ ਰੀਜਨ ਦੇ ਵਿੱਚ ਕਾਰ ਚੋਰੀ ਦੀਆਂ ਘਟਨਾਵਾਂ 'ਚ ਲਗਾਤਾਰ ਵਾਧਾ ਹੋ ਰਿਹਾ ਸੀ, ਜਿਸ ਕਾਰਨ ਲੋਕ ਕਾਫੀ ਪਰੇਸ਼ਾਨ ਸਨ ਅਤੇ ਹੁਣ ਪੀਲ ਪੁਲਿਸ ਅਤੇ ਸਿਟੀਜ਼ ਦੇ ਮੇਅਰ ਵੱਲੋਂ ਕਾਰਾਂ ਦੇ ਸੁਰੱਖਿਆ ਸਿਸਟਮ 'ਚ ਤਬਦੀਲੀਆਂ ਕਰਨ ਦੀ ਮੰਗ ਵੀ ਕੀਤੀ ਜਾ ਰਹੀ ਸੀ। ਇਸੇ ਦੌਰਾਨ ਹੀ ਪੀਲ ਰੀਜਨਲ ਪੁਲਿਸ ਦੀ 11 ਡਿਵੀਜ਼ਨ ਕ੍ਰਿਮੀਨਲ ਇਨਵੈਸਟੀਗੇਸ਼ਨ ਬਿਊਰੋ ਦੇ ਇਨਵੈਸਟੀਗੇਟਰਾਂ ਨੇ $10 ਮਿਲੀਅਨ ਤੋਂ ਵੱਧ ਮੁੱਲ ਦੇ 78 ਚੋਰੀ ਹੋਏ ਵਾਹਨ ਬਰਾਮਦ ਕੀਤੇ ਨੇ ਅਤੇ ਆਟੋ ਚੋਰੀ ਕਰਨ ਵਾਲੇ ਇੱਕ ਗੈਂਗ ਦੇ 4 ਮੈਂਬਰਾਂ ਨੂੰ ਗ੍ਰਿਫਤਾਰ ਕੀਤਾ ਹੈ। I'm Detective Oldham with the 11 Division Criminal Investigation Auto Theft Unit. Also on the panel is Detective Constable Andrew Martins, one of our lead investigators on Project R&R. Project R&R was a 3-month investigation which kicked off in October of 2022 with the recovery of stolen vehicles continuing well into February of 2023. The focus of the project was organized auto theft across the Greater Toronto Area into Quebec and extended into safe ports overseas. Investigating officers, with the assistance of Canada Border Services Agency, successfully recovered 78 vehicles of various makes and models worth in excess of $10 million. This investigation began with a high number of stolen Range Rovers, but it quickly expanded to many other makes and models being recovered. Officers arrested 4 individuals involved in the organized theft, transport, and export of high-end vehicles, including Range Rovers, from within the region of Peel. These individuals primarily targeted residences during the early morning hours and were able to remove GPS units in less than 10 minutes in some instances. The individuals charged in this investigation are Ahmad Assi of Mississauga, age 29, Altayeb Brafkani of Mississauga, age 29, Refat Faris Mustafa Katabe of North York, age 44, and Michael Zirakat of Aurora, age 48. Their charges included theft of auto, possession of property obtained by crime, possession of prohibited device, and possession for the purpose of trafficking. I would again like to thank our colleagues in the 11 Division Auto Unit for their incredible dedication and investigative work. ਕੈਨੇਡੀਅਨ ਬਾਰਡਰ ਸਰਵਿਸਿਜ਼ ਏਜੰਸੀ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਨੈਕਸਸ ਸਕਾਡ ਲਈ ਇਨਰੋਲਮੈਂਟ ਆਫਿਸ 24 ਅਪ੍ਰੈਲ ਤੱਕ ਕੈਨੇਡਾ ਦੇ 8 에ਅਰਪੋਰਟਸ ਤੇ ਸੇਵਾਵਾਂ ਸ਼ੁਰੂ ਕਰਨਗੇ। ਇਸ ਦੀ ਸ਼ੁਰੂਆਤ 24 ਮਾਰਚ ਨੂੰ ਹੈਲੀਫੈਕਸ ਅਤੇ ਵਿਨੀਪੈਗ 에ਅਰਪੋਰਟ ਤੋਂ ਕੀਤੀ ਜਾਵੇਗੀ ਅਤੇ 3 ਅਪ੍ਰੈਲ ਨੂੰ ਵੈਨਕੂਵਰ ਇੰਟਰਨੈਸ਼ਨਲ 에ਅਰਪੋਰਟ ਵਿਖੇ ਵੀ ਇਨਰੋਲਮੈਂਟ ਆਫਿਸ ਦੀ ਸ਼ੁਰੂਆਤ ਹੋਵੇਗੀ। ਇਸ ਦੇ ਬਾਅਦ 24 ਅਪ੍ਰੈਲ ਨੂੰ ਟੋਰਾਂਟੋ ਅਤੇ ਓਟਵਾ 에ਅਰਪੋਰਟਸ ਤੋਂ ਇਸ ਦੀ ਸ਼ੁਰੂਆਤ ਹੋਵੇਗੀ। ਇਸ ਤਹਿਤ 8 ਹਵਾਈ ਅੱਡਿਆਂ ਤੇ ਇਹ ਸੇਵਾਵਾਂ ਦੀ ਸ਼ੁਰੂਆਤ 24 ਅਪ੍ਰੈਲ ਤੱਕ ਹੋ ਜਾਣੀ ਹੈ। CBSA ਮੁਤਾਬਕ 3 ਲੱਖ ਨੈਕਸਸ ਇਨਰੋਲਮੈਂਟਸ ਅਕਤੂਬਰ 2022 ਤੱਕ ਮੁਕੰਮਲ ਕਰ ਲਈਆਂ ਗਈਆਂ ਸਨ ਅਤੇ ਪਿਛਲੇ ਮਹੀਨਿਆਂ ਦੌਰਾਨ ਵੀ ਬੈਕਲੌਗ 1 ਲੱਖ ਤੱਕ ਘਟਿਆ ਹੈ। ਕਾਬਲੇ ਗੌਰ ਹੈ ਕਿ ਨੈਕਸਸ ਸੌਖੇ ਸ਼ਬਦਾਂ ਦੇ ਵਿੱਚ ਭਰੋਸੇਯੋਗਤਾ ਦਾ ਕਾਰਡ ਹੈ, ਜਿਸ ਤਹਿਤ ਤੁਸੀਂ ਸੌਖੀ ਸਿਕਿਉਰਿਟੀ ਚੈਕਿੰਗ ਰਾਹੀਂ ਅਮਰੀਕਾ ਵਿੱਚ ਅਤੇ ਕੈਨੇਡਾ 'ਚ ਦਾਖਲ ਹੋ ਸਕਦੇ ਹੋ। ਇਸ ਲਈ ਜ਼ਮੀਨੀ ਰਸਤੇ ਰਾਹੀਂ ਵੀ ਤੇ 에ਅਰਪੋਰਟਸ ਤੇ ਵੀ ਤੁਹਾਨੂੰ ਆਮ ਲਾਈਨ ਵਿੱਚ ਨਹੀਂ ਲੱਗਣਾ ਪੈਂਦਾ, ਪਰ ਪਿਛਲੇ ਕਾਫੀ ਲੰਮੇ ਸਮੇਂ ਤੋਂ ਇਨਰੋਲਮੈਂਟ ਆਫਿਸ ਬੰਦ ਪਏ ਸਨ, ਜਿਸ ਦਾ ਕਾਰਨ ਇਹਨਾਂ ਦਫ਼ਤਰਾਂ 'ਚ ਕੰਮ ਕਰਦੇ ਅਮਰੀਕੀ ਅਧਿਕਾਰੀਆਂ ਉੱਤੇ ਅਮਰੀਕੀ ਕਾਨੂੰਨ ਲਾਗੂ ਨਾ ਹੋਣਾ ਬਲਕਿ ਕੈਨੇਡੀਅਨ ਰੂਲਸ ਲਾਗੂ ਹੋਣਾ, ਕਿਉਂਕਿ ਜੇਕਰ ਇਨਰੋਲਮੈਂਟ ਅਧਿਕਾਰੀ ਤੋਂ ਕੋਈ ਗਲਤੀ ਹੋ ਜਾਂਦੀ ਹੈ ਤਾਂ ਉਸ ਉੱਤੇ ਕੈਨੇਡੀਅਨ ਲਾਜ਼ ਦੇ ਹਿਸਾਬ ਦੇ ਨਾਲ ਕਾਰਵਾਈ ਕੀਤੀ ਜਾਂਦੀ ਸੀ। ਇਸ ਵਿਵਾਦ ਕਾਰਨ ਇਹ ਸੇਵਾਵਾਂ ਪ੍ਰਭਾਵਿਤ ਹੋਈਆਂ ਸਨ, ਪਰ ਪਿਛਲੇ ਸਾਲ ਵਿੱਚ ਅਮਰੀਕਾ, ਮੈਕਸੀਕੋ, ਕੈਨੇਡਾ ਦੇ ਹਮਰੁਤਬਾ ਦੀ ਹੋਈ ਮੀਟਿੰਗ ਦੌਰਾਨ ਨੈਕਸਸ ਕਾਰਡ ਲਈ ਇਨਰੋਲਮੈਂਟ ਦਫ਼ਤਰ ਦੁਬਾਰਾ ਖੋਲ੍ਹਣ ਲਈ ਸਹਿਮਤੀ ਬਣੀ ਸੀ, ਜਿਸ ਤਹਿਤ ਹੁਣ
ਕਿਸੇ ਵੀ ਵਿਅਕਤੀ ਨੇ ਇਨਰੋਲਮੈਂਟ ਕਰਵਾਉਣੀ ਹੈ ਤਾਂ ਉਸ ਕੋਲ ਅਮਰੀਕਾ ਫਲਾਈ ਕਰਨ ਦੇ ਲਈ ਟਿਕਟ ਹੋਣੀ ਚਾਹੀਦੀ ਹੈ ਤਾਂ ਜੋ ਉਹ ਇਨਰੋਲਮੈਂਟ ਤੋਂ ਬਾਅਦ ਫਲਾਈ ਕਰਕੇ ਅਮਰੀਕਾ ਜਾ ਸਕੇ। ਇਸ ਤੋਂ ਇਲਾਵਾ ਤੁਸੀਂ ਜ਼ਮੀਨੀ ਰਸਤੇ ਰਾਹੀਂ ਵੀ ਸਰਹੱਦ ਉੱਤੇ ਇਨਰੋਲਮੈਂਟ ਆਫਿਸਿਸ ਵਿੱਚ ਜਾ ਸਕਦੇ ਹੋ। ਇਸ ਲਈ ਆਨਲਾਈਨ ਬੁਕਿੰਗਸ 24 ਅਪ੍ਰੈਲ ਤੋਂ ਕੈਨੇਡਾ ਦੇ ਪ੍ਰਮੁੱਖ 8 ਹਵਾਈ ਅੱਡਿਆਂ ਦੇ ਲਈ ਵੀ ਸ਼ੁਰੂ ਹੋ ਜਾਣਗੀਆਂ। ਕੋਵਿਡ-19 ਮਹਾਮਾਰੀ ਤੋਂ ਬਾਅਦ ਕੈਨੇਡੀਅਨ ਪਾਸਪੋਰਟ ਹਾਸਲ ਕਰਨਾ ਤੇ ਰਿਨਿਊ ਕਰਵਾਉਣ ਲਈ ਲੰਮੇ ਇੰਤਜ਼ਾਰ ਦਾ ਸਾਹਮਣਾ ਕੈਨੇਡੀਅਨਸ ਨੂੰ ਕਰਨਾ ਪੈ ਰਿਹਾ ਸੀ ਕਿਉਂਕਿ ਬੈਕਲੌਗ ਦੇ ਚਲਦਿਆਂ ਸਮਾਂ ਕਾਫੀ ਜ਼ਿਆਦਾ ਲੱਗ ਰਿਹਾ ਸੀ। ਇਸ ਕਾਰਨ ਕੈਨੇਡੀਅਨਸ ਵਿੱਚ ਇਸ ਪ੍ਰਤੀ ਨਾਰਾਜ਼ਗੀ ਵੀ ਪਾਈ ਜਾ ਰਹੀ ਸੀ ਅਤੇ ਬਹੁਤ ਸਾਰੇ ਲੋਕਾਂ ਨੂੰ ਆਪਣੇ ਟਰੈਵਲ ਪਲਾਨ ਵੀ ਬਦਲਣੇ ਪਏ ਸਨ। ਉਸ ਸਮੇਂ ਇਹ ਚਰਚਾ ਨਿਕਲ ਕੇ ਸਾਹਮਣੇ ਆਈ ਸੀ ਕਿ ਕੋਵਿਡ-19 ਮਹਾਮਾਰੀ ਕਾਰਨ ਲੋਕਾਂ ਨੇ ਆਪਣੇ ਪਾਸਪੋਰਟ ਰਿਨਿਊ ਨਹੀਂ ਕਰਵਾਏ ਅਤੇ ਹੁਣ ਇੱਕਦਮ ਜ਼ਿਆਦਾ ਲੋਕਾਂ ਨੇ ਪਾਸਪੋਰਟ ਰਿਨਿਊ ਕਰਵਾਉਣ ਦੇ ਲਈ ਅਪਲਾਈ ਕਰ ਦਿੱਤਾ ਹੈ, ਜਿਸ ਕਾਰਨ ਬੈਕਲੌਗ ਵੱਧ ਗਿਆ ਹੈ। ਫੈਮਿਲੀ ਅਫੇਅਰਸ ਦੀ ਮਿਨਿਸਟਰ ਕੈਰੇਨੀ ਗੋਲਡ ਨੇ ਜਾਣਕਾਰੀ ਦਿੱਤੀ ਹੈ ਕਿ ਫੈਡਰਲ ਸਰਕਾਰ ਵੱਲੋਂ ਪਾਸਪੋਰਟ ਅਰਜ਼ੀਆਂ ਦਾ ਬੈਕਲੌਗ ਪੂਰੀ ਤਰ੍ਹਾਂ ਖਤਮ ਕਰ ਦਿੱਤਾ ਗਿਆ ਹੈ। ਉਹਨਾਂ ਆਖਿਆ ਕਿ ਫੈਡਰਲ ਸਰਕਾਰ ਹੁਣ ਡਿਜੀਟਲ ਟੂਲ ਲਾਂਚ ਕਰਨ ਦੀ ਤਿਆਰੀ ਕਰ ਰਹੀ ਹੈ ਜਿਸ ਨਾਲ ਸਰਵਿਸ ਕੈਨੇਡਾ ਐਪਲੀਕੇਸ਼ਨ ਦੀ ਆਨਲਾਈਨ ਜਾਂਚ ਕਰਨ ਦੀ ਇਜਾਜ਼ਤ ਦੇਵੇਗਾ। ਜੇਕਰ ਐਪਲੀਕੈਂਟ ਈਮੇਲ ਐਡਰੈਸ ਮੁਹੱਈਆ ਕਰਵਾਉਂਦਾ ਹੈ ਤਾਂ ਮਿਨਿਸਟਰ ਅਨੁਸਾਰ ਬੈਕਲੌਗ ਜਨਵਰੀ ਤੱਕ ਹੀ ਲਗਭਗ ਖਤਮ ਹੋਣ ਦੇ ਕੰਢੇ ਪੁੱਜ ਗਿਆ ਸੀ, ਪਰ ਕੁਝ ਗੁੰਝਲਦਾਰ ਫਾਈਲਾਂ ਜਾਂ ਕਿਸੇ ਕਾਰਨ ਰੁਕੀਆਂ ਹੋਈਆਂ ਐਪਲੀਕੇਸ਼ਨਾਂ ਕਾਰਨ ਬੈਕਲੌਗ ਅਧਿਕਾਰਤ ਤੌਰ ਤੇ ਖਤਮ ਕਰਨ 'ਚ ਥੋੜਾ ਸਮਾਂ ਜ਼ਿਆਦਾ ਲੱਗਿਆ। ਉਹਨਾਂ ਬੇਸ਼ੱਕ ਇਹ ਤਾਂ ਨਹੀਂ ਦੱਸਿਆ ਕਿ ਭਵਿੱਖ ਵਿੱਚ ਬੈਕਲੌਗ ਹੋਣ ਦੀ ਸੂਰਤ ਵਿੱਚ ਸਰਕਾਰ ਦੀ ਕੀ ਯੋਜਨਾ ਹੈ, ਪਰ ਇਹ ਜ਼ਰੂਰ ਕਿਹਾ ਕਿ ਸਰਕਾਰ ਇਸ ਲਈ ਪੂਰੀ ਤਰ੍ਹਾਂ ਤਿਆਰ ਹੈ। ਮਿਨਿਸਟਰ ਵੱਲੋਂ ਲੋਕਾਂ ਨੂੰ ਅਪੀਲ ਕੀਤੀ ਗਈ ਹੈ ਕਿ ਜਿਨ੍ਹਾਂ ਦੇ ਪਾਸਪੋਰਟ 2023 ਦੇ ਵਿੱਚ ਐਕਸਪਾਇਰ ਹੋਣੇ ਨੇ ਉਹ ਹੁਣ ਤੋਂ ਹੀ ਪਾਸਪੋਰਟ ਰਿਨਿਊ ਕਰਨ ਦੇ ਲਈ ਐਪਲੀਕੇਸ਼ਨ ਦੇ ਸਕਦੇ ਨੇ ਤਾਂ ਜੋ ਬਾਅਦ ਦੇ ਵਿੱਚ ਇੱਕਦਮ ਫਿਰ ਜ਼ਿਆਦਾ ਐਪਲੀਕੇਸ਼ਨਾਂ ਨਾ ਆ ਜਾਣ। ਕਾਬਲੇ ਗੌਰ ਹੈ ਕਿ ਕੋਵਿਡ ਮਹਾਮਾਰੀ ਦੌਰਾਨ ਪਾਸਪੋਰਟ ਅਰਜ਼ੀਆਂ 'ਚ ਵੱਡੀ ਕਮੀ ਆਈ ਸੀ, ਪਰ ਜਦੋਂ ਲੋਕਾਂ ਨੇ ਦੁਬਾਰਾ ਤੋਂ ਟਰੈਵਲ ਸ਼ੁਰੂ ਕੀਤਾ ਤਾਂ ਫਿਰ ਟਿਕਟਾਂ ਵੀ ਮਹਿੰਗੀਆਂ ਹੋਈਆਂ ਅਤੇ ਲੋਕਾਂ ਨੂੰ ਪਾਸਪੋਰਟ ਬੈਕਲੌਗ ਕਾਰਨ ਪਰੇਸ਼ਾਨੀਆਂ ਦਾ ਸਾਹਮਣਾ ਵੀ ਕਰਨਾ ਪਿਆ, ਜਿਸ ਦੇ ਬਾਅਦ ਲੋਕਾਂ ਦੀਆਂ ਮੁਸ਼ਕਲਾਂ ਨੂੰ ਦੇਖਦੇ ਹੋਏ ਸਰਵਿਸ ਕੈਨੇਡਾ ਨੇ ਆਪਣੇ ਮੁਲਾਜ਼ਮਾਂ ਦੀ ਗਿਣਤੀ ਦੁੱਗਣੀ ਕਰ ਦਿੱਤੀ ਸੀ। ਐਲਬਰਟਾ ਯੂਕਰੇਨੀਆਂ ਲਈ ਪੂਰੀ ਅਰਾਈਵਲ ਸਹਾਇਤਾ ਵਿੱਚ ਵਾਧੂ $2.1 ਮਿਲੀਅਨ ਪ੍ਰਦਾਨ ਕਰਨ ਜਾ ਰਿਹਾ ਹੈ। ਸੂਬੇ ਦੀ ਪ੍ਰੀਮੀਅਰ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ ਕਿ ਜਿਸ ਢੰਗ ਦੇ ਯੂਕਰੇਨ ਦੇ ਵਿੱਚ ਹਾਲਾਤ ਨੇ ਉਸ ਤੋਂ ਬਾਅਦ ਜੇਕਰ ਯੂਕਰੇਨ ਤੋਂ ਸ਼ਰਨਾਰਥੀ ਕੈਨੇਡਾ ਆਉਂਦੇ ਨੇ ਜਾਂ ਕੈਨੇਡੀਅਨ ਕੈਨੇਡਾ ਆਉਂਦੇ ਨੇ ਤਾਂ ਉਹਨਾਂ ਦੀ ਸਹਾਇਤਾ ਦੇ ਲਈ ਪ੍ਰੋਵਿੰਸ਼ੀਅਲ ਸਰਕਾਰ ਦੇ ਵੱਲੋਂ $2.1 ਮਿਲੀਅਨ ਪ੍ਰਦਾਨ ਕੀਤੇ ਜਾਣਗੇ ਤਾਂ ਕਿ ਉਹ ਬਿਹਤਰ ਜ਼ਿੰਦਗੀ ਅਲਬਰਟਾ ਦੇ ਵਿੱਚ ਆ ਕੇ ਸ਼ੁਰੂ ਕਰ ਸਕਣ। So far, over 25,000 Ukrainians have fled Russia's invasion of their homeland, seeking safety in Alberta. And all of us have stepped up as communities and as a province to welcome them and to help them get settled. And we will welcome any evacuees from Ukraine looking for a safe home. Landing in a different country with a different culture and language, no job and no home isn't easy. That's why since last spring, Alberta's government has provided over $28 million to help Ukrainian evacuees find a place to call home, a job that is fulfilling and a place for their families to get settled. With the realities of the invasion changing almost daily, so do the needs of Ukrainians coming to Alberta. As a province, we need to meet those challenges head on, ready and willing to help those who need it most. And to ensure that we got this right, I created the Premier's Advisory Task Force on Ukraine to get advice on what supports are the most needed. All of the members of this task force have deep roots in Alberta's Ukrainian community. Jackie Armstrong-Homanek, as I mentioned, is the Parliamentary Secretary for Ukrainian Refugee Settlement, and she chaired the task force. And thanks once again, Jackie, for your leadership and passion in helping your community. Thank you also to Sally Mansour, Kevin Royal, Carol Sloyinsky, Vitaly Melentiev, Jen Schmidt-Rempel, and of course former Premier Ed Stelmach, who is here today. I was delighted to see him, for all of your willingness to volunteer and lend your expertise. In just a few short months,
in just 2 months, these dedicated people engaged with hundreds of Ukrainian community groups, not-for-profits, immigrant-serving agencies, and faith-based communities on the front lines of helping Ukrainian evacuees. The task force learned about the need for additional funding to support language and settlement priorities, emergency, financial, and housing supports, as well as a dedicated streamlined service to meet the emerging needs of evacuees requiring help navigating government programming. They summarized what they heard and provided immediate and long-term recommendations. A heartfelt thank you to everyone on the task force for this tremendous work in such a short period of time. ਸਰਦੀਆਂ ਦੇ ਮੌਸਮ ਵਿੱਚ ਕੈਨੇਡਾ ਦੇ ਲਗਭਗ ਸਾਰੇ ਹੀ ਖੇਤਰਾਂ ਵਿੱਚ ਲੋਕਾਂ ਨੂੰ ਵਿੰਟਰ ਟਾਇਰ ਪਾਉਣ ਦੀ ਸਲਾਹ ਦਿੱਤੀ ਜਾਂਦੀ ਹੈ ਅਤੇ ਸਾਵਧਾਨੀ ਦੇ ਪੱਖ ਤੋਂ ਵੀ ਇਹ ਜ਼ਰੂਰੀ ਹੈ। ਜ਼ਿਆਦਾਤਰ ਲੋਕ ਇਸ ਦੀ ਵਰਤੋਂ ਵੀ ਕਰਦੇ ਨੇ, ਪਰ ਸਰਦੀ ਤੋਂ ਸਪਰਿੰਗ ਵੱਲ ਜਾਂਦੇ ਆ ਕੁਝ ਲੋਕ ਟਾਇਰਾਂ ਨੂੰ ਬਦਲਣ ਦੀ ਤੇਜ਼ੀ ਕਰਦੇ ਨੇ, ਜਿਨ੍ਹਾਂ ਨੂੰ ਅਵੇਅਰ ਕਰਨ ਦੇ ਲਈ ਇੱਕ ਮੁਹਿੰਮ ਚਲਾਈ ਜਾ ਰਹੀ ਹੈ, ਜਿਸ ਤਹਿਤ ਲੋਕਾਂ ਨੂੰ ਸਹੀ ਸਮੇਂ ਟਾਇਰ ਬਦਲਣ ਦੀ ਚੇਤਾਵਨੀ ਦਿੱਤੀ ਜਾ ਰਹੀ ਹੈ ਤਾਂ ਜੋ ਸੜਕਾਂ ਉੱਤੇ ਸੁਰੱਖਿਅਤ ਰਹਿ ਸਕਣ। ਬੇਸ਼ੱਕ ਸਪਰਿੰਗ ਸ਼ੁਰੂ ਹੋ ਗਈ ਹੈ, ਪਰ ਇਸੇ ਦੌਰਾਨ ਹੀ ਸੜਕੀ ਸੁਰੱਖਿਆ ਇੱਕ ਵੱਡਾ ਮੁੱਦਾ ਨਾਲੋਂ ਨਾਲ ਬਣਿਆ ਰਹਿੰਦਾ ਹੈ। ਇਸੇ ਦੌਰਾਨ ਹੀ ਰੋਡ ਸੇਫਟੀ ਐਂਡ ਵਰਕਰਜ਼ ਸ਼ਿਫਟ ਇਨਟੂ ਵਿੰਟਰ ਮੁਹਿੰਮ ਚਲਾਈ ਜਾ ਰਹੀ ਹੈ, ਜਿਸ ਵੱਲੋਂ ਚੇਤਾਵਨੀ ਦਿੱਤੀ ਗਈ ਹੈ ਕਿ ਫਿਲਹਾਲ ਸਰਦੀਆਂ ਵਾਲੇ ਟਾਇਰ ਉਤਾਰਨ ਦਾ ਸਮਾਂ ਨਹੀਂ ਆਇਆ ਹੈ, ਜਿਸ ਤਹਿਤ ਦੱਸਿਆ ਜਾ ਰਿਹਾ ਹੈ ਕਿ 31 ਮਾਰਚ ਤੱਕ ਸੜਕਾਂ ਉੱਤੇ ਸਰਦੀਆਂ ਵਾਲੇ ਟਾਇਰਸ ਦੀ ਜ਼ਰੂਰਤ ਹੁੰਦੀ ਹੈ ਤੇ ਜੇਕਰ ਤੁਸੀਂ ਪਹਾੜੀ ਇਲਾਕੇ ਵਿੱਚ ਡਰਾਈਵਰੀ ਕਰਦੇ ਹੋ ਤਾਂ 30 ਅਪ੍ਰੈਲ ਤੱਕ ਟਾਇਰ ਬਦਲਣ ਦੀ ਆਗਿਆ ਨਹੀਂ ਹੈ। ਇਸ ਮੁਹਿੰਮ ਤਹਿਤ ਦੱਸਿਆ ਜਾ ਰਿਹਾ ਹੈ ਕਿ ਜੇਕਰ ਤੁਸੀਂ ਸਿਰਫ ਲੋਅਰ ਮੇਨਲੈਂਡ ਵਿੱਚ ਡਰਾਈਵਰੀ ਕਰਦੇ ਹੋ ਤਾਂ ਤੁਸੀਂ 31 ਮਾਰਚ ਤੱਕ ਵਿੰਟਰ ਟਾਇਰ ਬਦਲ ਸਕਦੇ ਹੋ, ਪਰ ਜੇਕਰ ਤੁਸੀਂ ਬ੍ਰਿਟਿਸ਼ ਕੋਲੰਬੀਆ ਵਿੱਚ ਪਹਾੜੀ ਇਲਾਕਿਆਂ 'ਚ ਜਾਣ ਦੀ ਯੋਜਨਾ ਬਣਾ ਰਹੇ ਹੋ ਤਾਂ 30 ਅਪ੍ਰੈਲ ਤੱਕ ਵਿੰਟਰ ਟਾਇਰਾਂ ਦੀ ਜ਼ਰੂਰਤ ਪਵੇਗੀ। ਜੇਕਰ ਤੁਸੀਂ ਹਾਈਵੇ 3 ਉੱਤੇ ਜਾ ਰਹੇ ਹੋ ਤਾਂ ਤੁਹਾਨੂੰ 1 ਮਹੀਨਾ ਹੋਰ ਵਿੰਟਰ ਟਾਇਰਸ ਭਾਵ ਅਪ੍ਰੈਲ ਐਂਡ ਤੱਕ ਇਹਨਾਂ ਦੀ ਜ਼ਰੂਰਤ ਹੋਵੇਗੀ। ਬੇਸ਼ੱਕ ਤਾਪਮਾਨ ਉੱਪਰ ਜਾ ਰਿਹਾ, ਪਰ ਉੱਚੇ ਖੇਤਰਾਂ 'ਚ ਤਾਪਮਾਨ ਲੋਅਰ ਮੇਨਲੈਂਡ ਤੋਂ 7 ਡਿਗਰੀ ਹੇਠਾਂ ਹੁੰਦਾ ਹੈ। ਟਰਾਂਸਪੋਰਟੇਸ਼ਨ ਅਤੇ ਬੁਨਿਆਦੀ ਢਾਂਚੇ ਬਾਰੇ ਮਿਨਿਸਟਰ ਰੋਬ ਫਲੇਮਿੰਗ ਨੇ ਕਿਹਾ ਹੈ ਕਿ ਸਰਦੀਆਂ ਵਿੱਚ ਅਤੇ ਵਿੰਟਰ ਦੇ ਆਖਰੀ ਸਮੇਂ ਵਿੱਚ ਸੁਰੱਖਿਅਤ ਰਹਿਣ ਲਈ ਵਿੰਟਰ ਟਾਇਰ ਦੀ ਜ਼ਰੂਰਤ ਹੁੰਦੀ ਹੈ, ਜਿਸ ਨਾਲ ਤੁਸੀਂ ਜ਼ਿਆਦਾ ਸੁਰੱਖਿਅਤ ਢੰਗ ਦੇ ਨਾਲ ਸੜਕਾਂ ਦੇ ਉੱਪਰ ਸਫ਼ਰ ਕਰ ਸਕਦੇ ਹੋ। ਸੋ ਅੱਜ ਵਿਸ਼ਵ ਕਵਿਤਾ ਦਿਵਸ ਹੈ। ਇਸ ਮੌਕੇ ਚੈਨਲ ਪੰਜਾਬੀ ਦੇ ਵੱਲੋਂ ਸਰੀ ਦੇ ਵਿੱਚ ਪ੍ਰਸਿੱਧ ਕਵੀਆਂ ਦੇ ਨਾਲ ਖਾਸ ਗੱਲਬਾਤ ਕੀਤੀ ਗਈ ਹੈ। ਅੱਜ 21 ਮਾਰਚ ਵਿਸ਼ਵ ਕਵਿਤਾ ਦਿਵਸ ਆ। ਕਵਿਤਾ ਦਿਵਸ ਵਜੋਂ ਇਹ ਦਿਨ ਦੁਨੀਆ ਭਰ ਦੇ ਵਿੱਚ ਮਨਾਇਆ ਜਾਂਦਾ। ਅਸੀਂ ਅੱਜ ਪੰਜਾਬੀ ਕਵਿਤਾ ਦੀ ਗੱਲ ਕਰਾਂਗੇ। ਪੰਜਾਬੀ ਦੇ ਕੁਝ ਇੱਥੇ ਸਰੀ ਦੇ ਵਿੱਚ ਰਹਿੰਦੇ ਕਵੀਆਂ ਦੇ ਨਾਲ ਗੱਲਬਾਤ ਕਰਾਂਗੇ ਕਵਿਤਾ ਬਾਰੇ ਤੇ ਉਹਨਾਂ ਦੀ ਕਵਿਤਾ ਸੁਣਾਂਗੇ। ਸਭ ਤੋਂ ਪਹਿਲਾਂ ਅਸੀਂ ਗੱਲਬਾਤ ਕਰਾਂਗੇ ਮੋਹਨ ਗਿੱਲ ਹੋਣਾ ਨਾਲ। ਗਿੱਲ ਸਾਹਿਬ, ਅੱਜ ਕਵਿਤਾ ਦਿਵਸ ਆ, ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਕਵਿਤਾ ਕਿਉਂ ਲਿਖਦੇ ਹੋ ਜੀ? ਕਵਿਤਾ, ਪਹਿਲੀ ਗੱਲ ਤਾਂ ਕਵਿਤਾ ਦਿਵਸ ਤੇ ਸਾਰਿਆਂ ਨੂੰ ਮੁਬਾਰਕਬਾਦ। ਮੈਂ ਇਹ ਸਮਝਦਾ ਵੀ 21 ਮਾਰਚ ਦੀ ਬਜਾਏ ਹਰ ਦਿਨ ਕਵਿਤਾ ਦਿਵਸ ਹੋਣਾ ਚਾਹੀਦਾ ਤਾਂ ਕਿ ਸਾਨੂੰ ਦੁਨੀਆ ਦੇ ਉੱਤੇ ਗਲਤ ਮਲਤ ਚੀਜ਼ਾਂ ਨਾ ਦੇਖਣੀਆਂ ਪੈਣ, ਕਿਉਂਕਿ ਜਿੱਥੇ ਕਵਿਤਾ ਜੀਵਤ ਆ ਨਾ ਉੱਥੇ ਲੋਕਾਂ ਦੇ ਅੰਦਰ ਮਨ ਦੇ ਵਿੱਚ ਸ਼ਾਂਤੀ ਆ, ਸੂਖਮਤਾ ਹੈਗੀ ਆ। ਉਹਨਾਂ ਦੇ ਅੰਦਰ ਜਿਹੜੀ ਕਵਿਤਾ ਉਹਨਾਂ ਦੀ ਭਾਵਨਾਤਮਕ ਆਤਮਾ ਜਿਹੜੀ ਆ ਨਾ ਉਹਨੂੰ ਜੀਵਤ ਰੱਖਦੀ ਆ। ਉਹਨਾਂ ਦੇ ਅੰਦਰ ਸੂਖਮਤਾ ਰਹਿੰਦੀ ਆ। ਸੂਖਮ ਬੰਦਾ ਕਦੇ ਵੀ ਲੜਦਾ ਨਹੀਂ ਹੈਗਾ। ਅਤੇ ਦੂਸਰੀ ਗੱਲ, ਤੁਸੀਂ ਕਿਹਾ ਵੀ ਕਵਿਤਾ ਮੈਂ ਕਿਉਂ ਲਿਖਦਾ। ਮੇਰੇ ਉਲਟ ਮੈਂ ਤੁਹਾਨੂੰ ਇਹ ਸਵਾਲ ਦਾ ਜਵਾਬ ਦੇਣ ਲੱਗਿਆ, ਇਹ ਕਹਿੰਦਾ ਵੀ ਰੋਟੀ ਕਿਉਂ ਖਾਂਦਾ। ਰੋਟੀ ਮੈਂ ਖਾਂਦਾ ਆਪਣੇ ਸਰੀਰਕ ਆਪਣਾ ਵਜੂਦ ਜਿਉਂਦਾ ਰੱਖਣ ਦੇ ਲਈ, ਆਪਣੇ ਆਪ ਨੂੰ ਤੰਦਰੁਸਤ ਰੱਖਣ ਲਈ। ਜਿਹੜੀ ਕਵਿਤਾ ਮੈਂ ਇਸ ਲਈ ਲਿਖਦਾ ਹੈਗਾ, ਮੈਂ ਆਪਣਾ ਜਿਹੜਾ ਅਧਿਆਤਮਕ ਕਹਿ ਲਓ ਜਾਂ ਜਿਹੜਾ ਆਤਮਿਕ ਜਾਂ ਜਿਹੜੀ ਮੇਰੇ ਮਨ ਨੂੰ ਨਿਰੋਗੀ ਰੱਖਣ ਲਈ ਜਿਹੜੇ ਮੇਰੇ ਅੰਦਰ ਜਦੋਂ ਕਵਿਤਾ ਜਾਗਦੀ ਹੈ, ਜੇ ਤਾਂ ਮੈਂ ਉਹਨੂੰ ਕੱਢ ਦਿੰਦਾ, ਸ਼ਬਦਾਂ 'ਚ ਉਤਾਰ ਦਿੰਦਾ ਤਾਂ ਮੇਰਾ ਉਹ ਤੰਦਰੁਸਤ ਰਹਿੰਦਾ ਹੈਗਾ। ਅਦਰਵਾਈਜ਼ ਮੇਰਾ ਖਿਆਲ ਆ ਜਿਹੜੇ ਬਾਹਲੇ ਲੇਖਕ ਨੇ ਉਹ ਹੋਣੇ ਸੀਗੇ ਦੂਜੇ ਹਸਪਤਾਲ ਦੇ ਵਿੱਚ ਜਿਹਦੀ ਆਪਾਂ ਗੱਲ ਕਰਨ ਨੂੰ ਡਰਦੇ ਹਾਂ। ਸੋ ਇਹ ਇੱਕ ਤਰ੍ਹਾਂ ਨਾਲ ਜਿਹੜੀ ਸੈਨਿਟੀ ਆ ਨਾ ਕਵਿਤਾ, ਉਸ ਨੂੰ ਜਿਉਂਦਾ ਰੱਖਦੀ ਆ, ਅਲਾਈਵ ਰੱਖਦੀ ਆ। ਅਤੇ ਪਾਠਕ ਕਿੰਨੇ ਨੇ ਕਵਿਤਾ ਦੇ ਜੀ? ਪੜ੍ਹਦੇ ਨੇ ਜਾਂ ਕਵੀ ਆਪਸ 'ਚ ਬੈਠ ਕੇ ਕਵਿਤਾਵਾਂ ਦੀ ਗੱਲਬਾਤ ਕਰ ਲੈਂਦੇ? ਦੇਖੋ, ਕੁਛ ਜਦੋਂ ਤੁਸੀਂ ਲੋਕਾਂ ਦੇ ਮਨ ਦੀ ਗੱਲ, ਲੋਕਾਂ ਦੀਆਂ ਸਮੱਸਿਆਵਾਂ ਦੀ ਗੱਲ, ਲੋਕਾਂ ਦੇ ਮੇਚ ਦੀ ਗੱਲ ਕਰੋਗੇ ਤਾਂ ਲੋਕ ਤੁਹਾਨੂੰ ਪੜ੍ਹਦੇ ਨੇ, ਲੋਕ ਤੁਹਾਨੂੰ ਸੁਣਦੇ ਵੀ ਨੇ। ਪਰ ਜਦੋਂ ਗੱਲ ਲੋਕਾਂ ਦੇ ਸਿਰ ਦੇ ਉੱਤੋਂ ਲੰਘ ਜਾਂਦੀ ਆ,
ਇੰਨੀ ਗੁੰਝਲਦਾਰ ਬਣਾਈ ਹੁੰਦੀ ਆ, ਉਹ ਕਈ ਵਾਰ ਫਿਰ ਸ਼ੀਸ਼ੇ ਦੀਆਂ ਅਲਮਾਰੀਆਂ ਦੇ ਵਿੱਚ ਹੀ ਬੰਦ ਪਈ ਰਹਿ ਜਾਂਦੀ ਆ। ਮੈਂ ਸਮਝਦਾ ਜਦੋਂ ਅਸੀਂ ਅੱਜ ਵੀ ਦੇਖਦੇ ਹਾਂ ਵੀ ਇਸ ਪੁਸਤਕ ਦੀਆਂ ਦੂਜੀ ਐਡੀਸ਼ਨ ਛਪ ਰਹੀ ਆ, 8ਵੀਂ ਐਡੀਸ਼ਨ ਛਪ ਰਹੀ ਆ, ਦੂਸਰੇ ਪਾਸੇ ਐਸੀਆਂ ਨੇ ਵੀ ਜਿਹੜੀਆਂ ਪਹਿਲੀ ਐਡੀਸ਼ਨ ਦੇ ਵਿੱਚ 200 ਕਾਪੀਆਂ ਛਪੀਆਂ ਉਹਦੇ ਵਿੱਚੋਂ ਹੀ ਬੱਚੀਆਂ ਪਈ ਰਹਿੰਦੇ। ਇਹ ਗੱਲ ਦੱਸਦੀ ਆ ਵੀ ਜਿਹੜੀਆਂ ਐਡੀਸ਼ਨਾਂ ਕਵਿਤਾ ਦੀਆਂ ਕਿਤਾਬਾਂ ਦੀਆਂ ਛਪਦੀਆਂ ਨੇ ਤਾਂ ਉਹਦੇ ਪਾਠਕ ਹੈਗੇ ਨੇ, ਲੋਕ ਹੈਗੇ ਨੇ, ਕਵਿਤਾ ਪੜ੍ਹਨਾ ਸੁਣਨਾ ਚਾਹੁੰਦੇ ਨੇ। ਪਰ ਜੇ ਅਸੀਂ ਉਹਨਾਂ ਦੀ ਸਮੱਸਿਆਵਾਂ ਦੀ, ਉਹਨਾਂ ਦੇ ਲੈਵਲ ਦੀ ਗੱਲ ਕਰਾਂਗੇ ਅਤੇ ਉਹਨਾਂ ਨੂੰ ਜਦੋਂ ਉਹਨਾਂ ਦੇ ਲੈਵਲ ਦੀ ਗੱਲ ਕਰਦੇ ਹਾਂ ਤਾਂ ਅਸੀਂ ਥੋੜ੍ਹਾ ਮੋਟਾ ਆਪਦਾ ਜਿਹੜਾ ਕਹਿੰਦੇ ਵੀ ਉਹਨਾਂ ਨੂੰ ਥੋੜ੍ਹਾ ਜਿਹਾ ਉੱਚਾ ਚੱਕਣ ਲਈ ਕੁਛ ਨਾ ਕੁਛ ਆਪਦੇ ਵੱਲੋਂ ਵਾਧੂ ਵੀ ਦੇ ਸਕਦੇ ਹੈਗੇ ਹਾਂ। ਇੱਕ ਜੀ ਮੰਨ ਲਓ ਪੰਜਾਬੀ ਦੇ ਜਿਹੜੇ ਸਾਡੇ ਦਰਸ਼ਕ ਨੇ ਚੈਨਲ ਪੰਜਾਬੀ ਦੇ, ਉਹਨੂੰ ਪੰਜਾਬੀ ਦੇ ਬਹੁਤੇ ਕਵੀਆਂ ਬਾਰੇ ਜਿਹੜੇ ਕਵਿਤਾ ਨਹੀਂ ਪੜ੍ਹਦੇ ਜਾਂ ਨਹੀਂ ਪਤਾ, ਉਹਨਾਂ ਨੂੰ ਜੇ ਸਲਾਹ ਦੇਣੀ ਹੋਵੇ ਕਿ ਕਿਹੜੇ ਕਵੀ ਨੂੰ ਪੜ੍ਹਨ ਜਾਂ ਕਿੱਥੋਂ ਸ਼ੁਰੂ ਕਰਨ, ਜਾਂ ਕਿਹੜੇ ਕਵੀ ਆ ਜਿਹੜੇ ਤੁਹਾਡੇ ਹਿਸਾਬ ਨਾਲ ਪੜ੍ਹਨੇ ਚਾਹੀਦੇ ਨੇ ਪੰਜਾਬੀ ਦੇ ਵਿੱਚ? ਪੰਜਾਬੀ ਦੇ ਵਿੱਚ ਹੁਣ ਆਪਾਂ ਪਹਿਲਾਂ ਤਾਂ ਸਾਰੇ ਜਾਣਦੇ ਹਾਂ, ਪ੍ਰੋਫੈਸਰ ਮੋਹਨ ਸਿੰਘ ਅੰਮ੍ਰਿਤਾ ਪ੍ਰੀਤਮ ਪਹਿਲਿਆਂ ਯੁੱਗ ਦੇ ਵਿੱਚ ਹੁੰਦੇ ਸੀ। ਮੈਂ ਤਾਂ ਬਾਬਾ ਬਲਵੰਤ ਦਾ ਬਹੁਤ ਵੱਡਾ ਫੈਨ ਹਾਂ। ਮੈਂ ਤਾਂ ਹਰ ਇੱਕ ਨੂੰ ਕਹੂੰਗਾ ਵੀ ਬਾਬਾ ਬਲਵੰਤ ਨੂੰ ਇੱਕ ਸਿਰੇ ਤੋਂ ਦੂਸਰੇ ਸਿਰੇ ਤੱਕ ਪੜ੍ਹਨਾ ਚਾਹੀਦਾ ਹੈਗਾ। ਅਤੇ ਬਾਕੀ ਆਪਾਂ ਗੱਲ ਕਰਦੇ ਹਾਂ ਜਦੋਂ ਆਉਂਦੀ ਹੈ ਲਾਲ ਸਿੰਘ ਦਿਲਹੋਰਾਂ ਦੀ, ਪਾਸ਼ ਦੀ ਵੀ ਆਪਾਂ ਗੱਲ ਕਰਦੇ ਹਾਂ। ਇਹ ਕਿਉਂਕਿ ਇਹਨਾਂ ਦੇ ਲੋਕਾਂ ਦੀ ਗੱਲ ਕੀਤੀ ਹੈਗੀ ਆ, ਅਤੇ ਉਹਦੇ ਨਾਲ ਨਾਲ ਸਾਡੇ ਸ਼ਿਵ ਕੁਮਾਰ ਬਟਾਲਵੀ ਉਹਨੇ ਮਤਲਬ ਜਿਹੜਾ ਪੰਜਾਬੀਅਤ ਨੂੰ ਜਾਣਨਾ ਚਾਹੁੰਦਾ ਉਹਨੂੰ ਸ਼ਿਵ ਪੜ੍ਹਨਾ ਬਹੁਤ ਜ਼ਰੂਰੀ, ਲੂਣਾ ਬਾਰੇ ਗੱਲ ਚੱਲਦੀ ਆ। ਅਤੇ ਅੱਜ ਦੇ ਸਮੇਂ ਦੇ ਵਿੱਚ ਜਦੋਂ ਆਪਾਂ ਜਿਹੜੇ ਵੱਡੇ ਨਾਂ ਉੱਭਰ ਕੇ ਆਉਂਦੇ ਆ, ਸੁਰਜੀਤ ਪਾਤਰ, ਗੁਰਭਜਨ ਗਿੱਲ ਹੋਣੀ, ਅਤੇ ਇਸ ਤਰ੍ਹਾਂ ਦੇ ਬਹੁਤ ਸਾਰੇ ਹੋਰ ਕਵੀ ਹੈਗੇ ਨੇ। ਪਰ ਜਦੋਂ ਇੱਥੋਂ ਦੀ ਗੱਲ ਕਰਦੇ ਹਾਂ, ਜੇ ਇੱਥੋਂ ਦੇ ਕਵੀਆਂ ਦੇ ਮੈਂ ਨਾਂ ਲੈਣ ਲੱਗ ਗਿਆ ਤਾਂ ਇੱਥੇ ਬਹੁਤ ਸਾਰੇ ਬੜੇ ਵਧੀਆ ਕਵੀ ਕੈਨੇਡਾ ਦੇ ਵਿੱਚ ਵੱਸਦੇ ਆ। ਸੋ ਫਿਲਹਾਲ ਦੇ ਲਈ ਕੈਨੇਡਾ ਨਿਊਜ਼ ਦੇ ਵਿੱਚ ਇੰਨਾ ਹੀ। ਭਲਕੇ ਮੁੜ ਹਾਜ਼ਰ ਹੋਵਾਂਗੇ, ਤਦ ਤੱਕ ਦੇ ਲਈ ਦਿਓ ਆਗਿਆ ਤੇ ਤੁਸੀਂ ਬਣੇ ਰਹੋ ਚੈਨਲ ਪੰਜਾਬੀ ਦੇ ਨਾਲ। ਧੰਨਵਾਦ। ਸਾਡਾ ਹਰ ਇੱਕ ਪ੍ਰੋਗਰਾਮ ਦੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ ਚੈਨਲ ਪੰਜਾਬੀ ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।